ਮਰੇ ਗੋਆ ਹੈ, ਗੋਆ ਤੋਂ ਜਾਣ ਨੂੰ ਜੇ ਨੀ ਕਰਦਾ, ਉੱਥੇ ਰਹਿਣਾ ਆਪਣਾ ਪੱਕਾ ਹੀ। ਚੱਲੇ ਥੋੜਾ ਜਿਹਾ ਆਪਾਂ ਸਮੁੰਦਰ ਚ ਨਹਾਉਣ ਜਾਇਆ ਕਰਾਂਗੇ। ਧਰਮਪ੍ਰੀਤ ਉਰਫ ਮੁੱਖ ਮੰਤਰੀ, ਜਿਸ ਨੇ ਆਪਣੀ ਵੱਖਰੀ ਆਵਾਜ਼ ਤੇ ਫਨੀ ਵੀਡੀਓਜ਼ ਦੇ ਨਾਲ ਰਾਤੋ ਰਾਤ ਲੋਕਾਂ ਦਾ ਦਿਲ ਜਿੱਤਿਆ ਤੇ ਹੁਣ ਪੰਜਾਬੀ 뮤직 ਇੰਡਸਟਰੀ ਦੇ ਵਿੱਚ ਵੀ ਆਪਣੇ ਗਾਣਿਆਂ ਰਾਹੀਂ ਇੱਕ ਵੱਖਰਾ ਮੁਕਾਮ ਹਾਸਲ ਕਰ ਲਿਆ। ਮੁੱਖ ਮੰਤਰੀ ਇਸ ਵਕਤ ਗੋਆ ਦੇ ਵਿੱਚ ਹੈ ਤੇ ਜਦ ਮੁੱਖ ਮੰਤਰੀ ਨੂੰ ਪੁੱਛਿਆ ਗਿਆ ਕਿ ਉਹ ਵਾਪਸ ਜਾਣਾ ਚਾਹੁੰਦਾ ਹੈ ਕਿ ਨਹੀਂ, ਤੇ ਆਓ ਦੇਖੀਏ ਮੁੱਖ ਮੰਤਰੀ ਨੇ ਇਸ ਚੀਜ਼ ਦਾ ਕੀ ਜਵਾਬ ਦਿੱਤਾ। ਹਾਂ ਮੰਤਰੀ ਜੀ, ਕਿਹਨਾਂ ਯਾਰੇ ਲੱਗੇ ਵੀਰੇ ਗੋਆ ਹੈ, ਗੋਆ ਤੋਂ ਜਾਣ ਨੂੰ ਜੇ ਨਹੀਂ ਕਰਦਾ, ਉੱਥੇ ਰਹਿਣਾ ਆਪਣਾ ਪੱਕਾ ਹੀ। ਚੱਲੇ ਥੋੜਾ ਜਿਹਾ ਆਪਾਂ ਸਮੁੰਦਰ ਚ ਨਹਾਉਣ ਜਾਇਆ ਕਰਾਂਗੇ। ਉਹ ਜਾਣਾ ਤਾਂ ਪੈਣਾ ਹੀ ਹੈ ਮੰਤਰੀ, ਇਸ ਤੋਂ ਬਾਅਦ ਰਣਬੀਰ ਬਾਟ ਨੇ ਵੀ ਮੁੱਖ ਮੰਤਰੀ ਦੇ ਨਵੇਂ ਆਉਣ ਵਾਲੇ ਗਾਣੇ ਦੀ ਇੱਕ ਅਪਡੇਟ ਸ਼ੇਅਰ ਕੀਤੀ ਹੈ। ਕੀ ਹੈ ਉਹ ਅਪਡੇਟ, ਆਓ ਦੇਖੀਏ ਇਸ ਵੀਡੀਓ ਦੇ ਵਿੱਚ। ਐਮੀ ਵੀਰੇ, ਐਮੀ ਵੀਰ ਦੇ ਮੁੱਖ ਮੰਤਰੀ ਦਾ ਗਾਣਾ ਆ ਰਿਹਾ ਡਿਊਟ, ਐਮੀ ਵੀਰ ਮੁੱਖ ਮੰਤਰੀ ਇਨ ਦੀ ਹਾਊਸ ਬੇਬੀ, ਸਾਲ ਪੂਰਾ ਲੱਗਦਾ ਹੀ। ਇਸ ਵੀਡੀਓ ਦੇ ਵਿੱਚ ਰਣਬੀਰ ਬਾਟ ਅਸਲੀ ਐਮੀ ਵਿਰਕ ਦੀ ਗੱਲ ਨਹੀਂ ਕਰ ਰਹੇ, ਬਲਕਿ ਉਸ ਮੁੰਡੇ ਦੀ ਗੱਲ ਕਰ ਰਹੇ ਨੇ ਜੋ ਕਿ ਮੁੱਖ ਮੰਤਰੀ ਦੇ ਨਾਲ ਇਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ, ਜੋ ਕਿ ਐਮੀ ਵਿਰਕ ਵਾਂਗ ਰਿਜ਼ੈਂਬਲ ਕਰਦਾ।